ਆਪਾਂ ਫੁੱਲ ਇੰਜਨ ਬੰਨਣਾ। ਇਹ ਕਰੈਂਕ ਹੈ, ਠੀਕ ਹੈ ਜੀ। ਆ ਪੈਕਿੰਗ ਕਿੱਟ ਹੈ। ਇਹ ਬੈਰਿੰਗ ਪੈਣਗੇ 3, ਜਿਹਦਾ ਨੰਬਰ ਹੈਗਾ NU 205 NU 305, ਠੀਕ ਹੈ ਜੀ, 305, ਠੀਕ ਹੈ ਜੀ। ਉਸ ਤੋਂ ਬਾਅਦ ਇੰਜਨ 'ਚ ਬੈਰਿੰਗ ਫਿੱਟ ਹੋਣਗੇ, ਫਿਰ ਕਰੈਂਕ ਫਿੱਟ ਹੋਏਗੀ, ਫਿਰ ਉਹਦੀ ਅਲਾਈਨਮੈਂਟ ਚੈੱਕ ਕਰਾਂਗੇ। ਬਸ ਅੱਗੇ ਬਾਅਦ 'ਚ ਦੱਸਾਂਗੇ।